सत श्री अकाल दोस्तों, मैं हाँ गुरप्रेम लहरी और तुसीं देख रहे हो दैनिक जागरण। जिस तरह तुहानू सारिआं नूं पता है कि दैनिक जागरण समय समय सिर एक्सपर्ट बुला के तुहाडे शंकावें तुहाडे समस्यावां जिहड़ा है उह समाधान करवाउंदे है। और अज करोना की भयानक बीमारी दे विच असीं हर स्पैशलिस्ट मैक्स होस्पिटल दे मशहूर डॉक्टर डॉक्टर रोहित मोदी DM कार्डियोलॉजी वो बुलाए हैगे ने और तुहाडियां सारियां समस्यावां दे जिहड़े हैगे समाधान अज इन्हां ने करने हैगे है। और जो सवाल तुहाडे वल्लों मेरे तक भेजे गए सी उन्हां दे बारे च अज आपां डॉक्टर साहब नाल करांगे गलबात। डॉक्टर साहब, तुहाडा दैनिक जागरण विच बहुत स्वागत है सर। थैंक यू सर, थैंक यू वेरी मच। डॉक्टर साहब, जिस तरह करोना चल रहा है तो ये बड़ा भरम है लोगों के बीच कि वैक्सीन लगवानी चाहिए है नहीं लगवानी चाहिए, तो ये जो शंका दूर करो कि वैक्सीन क्यों लगवानी चाहिए है क्यों नहीं लगवानी चाहिए। देखो, इस तरह है कि जी वैक्सीन इस समय वैक्सीनेशन जी हैगी बहुत साड़ी जरूरत बन गई है। तो असं चाहते हैं कि इंडिया के ज़्यादा तो ज़्यादा बहुत बड़ी पॉपुलेशन है, इन्नी बड़ी पॉपुलेशन को वैक्सीनेट करना सारे को आसान नहीं है जी, लेकिन फिर भी एफर्ट करनी चाहिए है और सरकार वालों भी एफर्ट की जा रही है कि असी ज़्यादा तो ज़्यादा बंदियां नू वैक्सीनेट करिए। पर उहदे वास्ते जरूरी है, सब तो ज़्यादा जरूरी है जनता का सहयोग, क्योंकि जे जनता ही नहीं चाहेगी कि असी लगानी है तो सरकार भी कुछ नहीं कर सकती, डॉक्टर भी कुछ नहीं कर सकते। बिल्कुल, तो उहदे विच सारे साडे सब का नुकसान है। जिहड़ा वैक्सीन है, जिहड़ा एक कीटाणु है जिहड़ा कि वायरस इन्फेक्शन है, वो तुसी देख रहे हो कि किस तरह अपना रंग बदलता है, वेरियंट स्ट्रेन जिहड़े है आने शुरू हो गए है। जिन्नी देर असी इनू अपनी हवा के एनवायरमेंट के लिंगर ऑन करते रहेंगे, इनू ज़्यादा समा दिता रव देवे वायरस को, ये म्यूटेट होने के चांसिस होर वधी जाएंगे। तो अगर असी अपने इस बीमारी को जड़ों नहीं उतार देंगे तद तक ये जड़ा है म्यूटेट होकर यदा खतरा बनया रहना साढ़े उत्ते। तो इस करके बहुत जरूरी है, बहुत लाजमी है कि लार्ज स्केल पर मास स्केल पर वैक्सीनेशन होए जिदे नाल जिहड़ी कम्यूनिटी स्प्रैड है इस वायरस का वो खत्म होए, तां ही असी अपने आप को सेफ मन सकते हैं। इस करके जड़ा जिहड़ियां अफवाहां फैलदियां वायरस बारे या जो भी नैगेटिव चीज़ा फैलदियां उन्हां वल ध्यान ना दो। मोस्ट ऑफ द पीपल चाहे उन्होंने कोई भी बीमारी होए वो जिहड़े है वैक्सीन वास्ते एलिजिबल है। कुछ पेशेंट्स जो कि इम्यूनोडेफिशेंट हैगे आ या स्टीरॉयड्स से है या अमीनो एक्सप्रेशन ड्रग्स लै रहे हैं उन्होंने भी वैक्सीन लगाई जा सकती है जी, पर उन्होंने उन्होंने थोड़ी जी प्रीकॉशनस लैके वैक्सीन असी लगा सकते हैं जी। डॉक्टर, दो तरह की वैक्सीन जी है इस वे उपलब्ध हैगी है, कोविशील्ड और कोवैक्सीन, तो ये दोनों ठीक ने जो इन कि बैटर है सर? देखो, एफिकेसी वाइज दोनों वैक्सीन ठीक है, साइड इफेक्ट्स वाइज भी दोनों वैक्सीन मैं बराबर ही मनागा। तो अवेलेबिलिटी के उत्ते डिपेंड करता है कि जी वैक्सीन अवेलेबल, सब तो ज़्यादा इंपॉर्टेंट चीज़ है कि वैक्सीन लगवानी है, चाहे वह कोविशील्ड लगाओ या कोवैक्सीन लगाओ, ये इन्ना ज़्यादा मैटर नहीं करता है जी। बस एक वर्ड ऑफ कॉशन है, जो कोवैक्सीन लगाते हैं उन्होंने वास्ते एक वर्ड ऑफ कॉशन है कि जो इम्यूनोसप्रेस्ड पेशेंट है या जो जो स्टीरॉयड लै रहे हैं या इम्यूनो मॉडुलेटर्स लै रहे हैं उन्होंने कोविशील्ड प्रेफरेबल है, क्योंकि कोवैक्सीन कई बार इन्फेक्शन फ्लेयरअप कर सकती है उन्होंने केस जी। डॉक्टर साहब, तो जो है दिल दी बीमारियों के बड़ा तजर्बा है, लंबे समय तो तुम जो है काम कर रहे हो, तो तुम भी देखा होना तुहाड़ी स्टडी भी होनी है कि हुण जिहड़े हैगे ने पहला के मुकाबले जो जंग है वो ज़्यादा अपने हार्ट अटैक का शिकार हो रहे हैं। पहला सिर्फ ये मना जाता है कि 60 तो उपर के जो बंद लोग सके भी उन्होंने होंगे, इसका सर की कारण है? देखो, आज तो 15-20 साल पहले असं यही मनते कि यह बीमारी जी है 60 साल के मरीजों तो उत्ते उभर की बीमारी है जी, तो 60 साल की उम्र तो ज़्यादा होंगी है जी। जिवें जिवें समय बीतता है, मॉडर्नाइजेशन हो गई है, साढ़े खाण पीन का तरीका बदलिया है, साड़ी फिजिकल एक्टिविटी
ਘਟ ਗਈ ਹੈ, ਕਾਰਾਂ ਵਿੱਚ ਅਸੀਂ ਜਾਣਾ ਸ਼ੁਰੂ ਕਰਤਾ, ਹਰ ਚੀਜ਼ ਮਸ਼ੀਨਾਂ ਨਾਲ ਕਰਨੀ ਸ਼ੁਰੂ ਕੀਤੀ ਹੈ, ਫਿਜ਼ੀਕਲ ਐਕਟੀਵਿਟੀ ਜਿਹੜੀ ਹੈ ਘਟ ਗਈ ਹੈ, ਪਲੱਸ ਤਣਾਅ ਜਿਹੜਾ ਹੈ ਉਹ ਵੱਧ ਗਿਆ ਹੈ, ਮੈਂਟਲੀ ਸਟ੍ਰੈਸ, ਖਾਸ ਕਰਕੇ ਜਿਹੜੇ ਯੰਗ ਪਾਪੂਲੇਸ਼ਨ ਹੈ ਜਿਹਨਾਂ ਨੂੰ ਕੰਪੀਟੀਸ਼ਨ ਵਿੱਚ ਹਾਈਲੀ ਕੰਪੀਟੀਟਿਵ ਜਿਹੜਾ ਇਨਵਾਇਰਮੈਂਟ ਹੋ ਗਿਆ, ਕੰਪੀਟੀਸ਼ਨ ਦੇ ਵਿੱਚ ਤਣਾਅ ਜਿਹੜਾ ਸਰੀਰ 'ਤੇ ਆਉਂਦਾ ਹੈ ਉਹਦੇ ਨਾਲ ਜਿਹੜੀ ਹੈ ਇਹ ਬਿਮਾਰੀ ਵੱਧ ਗਈ ਹੈ, ਹਾਰਟ ਅਟੈਕ ਦੇ ਜਿਹੜੇ ਯੰਗ ਦੇ ਵਿੱਚ ਇੰਸੀਡੈਂਸ ਹੈ ਵੱਧ ਗਿਆ ਹੈ। ਅਤੇ ਇਹ ਖਾਣ ਪੀਣ ਦਾ ਤਰੀਕਾ, ਘੱਟ ਫਿਜ਼ੀਕਲ ਐਕਟੀਵਿਟੀ, ਮੋਟਾਪਾ ਅਤੇ ਸਭ ਤੋਂ ਇੰਪੋਰਟੈਂਟ ਚੀਜ਼ ਮੈਂ ਤਣਾਅ ਨੂੰ ਮੰਨਦਾ, ਜਿਹੜੀ ਕਿ ਕਾਰਨ ਹੈ ਕਿ ਇਹ ਡਿਜ਼ੀਜ਼ ਯੰਗ ਦੇ ਵਿੱਚ ਵੀ ਅੱਜ ਕੱਲ੍ਹ ਪਰਕੋਲੇਟ ਕਰ ਗਈ। ਇੱਕ ਤਾਂ ਸਰ ਅੱਜ ਲੋਕਾਂ ਦਾ ਸਟੰਟ ਕਾਫੀ ਲੋਕਾਂ ਦੇ ਪਏ ਹੋਏ ਹੈਗੇ ਨੇ, ਔਰ ਜਿਹਨਾਂ ਦੇ ਸਟੰਟ ਪੈ ਜਾਂਦੇ ਹੈਗੇ ਉਹ ਆਪਣੇ ਆਪ ਨੂੰ ਉਮਰ ਭਰ ਜਿਹੜਾ ਹੈਗਾ ਬਿਮਾਰ ਮਹਿਸੂਸ ਕਰਦੇ ਕਿ ਅਸੀਂ ਬਿਮਾਰ ਹੈਗੇ ਹਾਂ, ਤਾਂ ਉਸੇ ਤਰ੍ਹਾਂ ਦਾ ਉਹਨਾਂ ਦਾ ਨੇਚਰ ਬਣ ਜਾਂਦੀ ਹੈ ਜਾਂ ਉਹਨਾਂ ਦਾ ਬਿਹੇਵੀਅਰ ਇਸ ਤਰ੍ਹਾਂ ਕਰਦੇ ਹੈਗੇ ਆ। ਤਾਂ ਜੋ ਤੁਹਾਡੇ ਜਿਹੜਾ ਤਜਰਬਾ ਹੈ ਸਰ, ਉਹ ਕੀ ਕਹਿੰਦਾ ਕਿ ਜਦੋਂ ਸਟੰਟ ਪੈ ਜਾਏ ਕਿ ਉਹ ਆਦਮੀ ਨੋਰਮਲ ਲਾਈਫ ਦੇ ਵਿੱਚ ਵਿਚਰਨਾ ਚਾਹੀਦਾ ਹੈ ਜਾਂ ਉਹ ਵਾਕਈ ਬਿਮਾਰ ਹੁੰਦਾ ਹੈ ਸਰ? ਦੇਖੋ, ਜਿਹੜਾ ਸਟੈਂਟ ਹੈ ਉਹ ਕੁਛ ਖਾਸ ਚੀਜ਼ ਨਹੀਂ ਹੈ, ਇੱਕ ਸਟੇਨਲੈਸ ਸਟੀਲ, ਅਸੀਂ ਜਿਹੜੇ ਸਟੈਂਟ ਪਾਉਂਦੇ ਹਾਂ ਇੱਕ ਸਟੇਨਲੈਸ ਸਟੀਲ ਦਾ ਬਣਿਆ ਹੁੰਦਾ ਜਿਹੜਾ ਕਿ ਅਸੀਂ ਇੱਕ ਹਾਰਟ ਦੀ ਨਾੜੀ ਦੇ ਵਿੱਚ ਪਾ ਦਿੰਦੇ ਹਾਂ। ਸਟੇਨਲੈਸ ਸਟੀਲ ਜਿਵੇਂ ਤੁਸੀਂ ਇੱਕ ਕੜਾ, ਇਹ ਇਸ ਪ੍ਰਕਾਰ ਦੀ ਪ੍ਰਕਿਰਿਆ ਹੈ ਜਿਵੇਂ ਤੁਸੀਂ ਇੱਕ ਸਟੇਨਲੈਸ ਸਟੀਲ ਦਾ ਕੜਾ ਆਪਣੇ ਗੋਡੇ ਵਿੱਚ ਪਾ ਲੈਂਦੇ ਹੋ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਦੇ ਨਾਲ ਤੁਹਾਨੂੰ ਕੀ ਨੁਕਸਾਨ ਹੋਣਾ ਹੈ। ਸਿਮੀਲਰ ਚੀਜ਼ ਸਟੈਂਟ ਵੀ ਹੈ ਕਿ ਇੱਕ ਤੁਸੀਂ ਇਹ ਪਾਈਪ ਲਾਈਕ ਸਟਰਕਚਰ ਜਿਹੜੀ ਹੈ ਅੰਦਰ ਹੈ ਉਹ ਰਾਦਰ ਤੁਹਾਡੇ ਸਿਮਟਮਸ ਨੂੰ ਰਿਲੀਵ ਕਰਦੀ ਹੈ, ਉਹਦੇ ਵਾਸਤੇ ਇਹ ਨਹੀਂ ਬਿਮਾਰ ਹੋ ਕੇ ਬੈਠਣਾ, ਸਾਈਕੋਲੋਜੀਕਲੀ ਬਿਮਾਰ ਹੋ ਕੇ ਬੈਠਣਾ ਕਿ ਮੇਰੇ ਤਾਂ ਸਟੈਂਟ ਪਿਆ ਮੈਂ ਤਾਂ ਕੋਈ ਕੰਮ ਨਹੀਂ ਕਰਨਾ। ਰਾਦਰ ਜਿਹੜੇ ਮਰੀਜ਼ਾਂ ਨੂੰ ਸਟੈਂਟ ਪੈਂਦੇ ਹੋਣ ਉਹਨਾਂ ਨੂੰ ਅੰਦਰ ਬਿਮਾਰੀ ਹੁੰਦੀ ਹੈ, ਅੱਗੇ ਬਿਮਾਰੀ ਵਧਣ ਦਾ ਖਤਰਾ ਜ਼ਿਆਦਾ ਹੁੰਦਾ ਹੈ ਦੂਜੇ ਨਾਲੋਂ, ਉਹਨਾਂ ਨੂੰ ਜ਼ਿਆਦਾ ਪ੍ਰੀਕੋਸ਼ਨਸ, ਹਾਰਟ ਬਾਰੇ ਜ਼ਿਆਦਾ ਪ੍ਰੀਕੋਸ਼ਨਸ ਲੈਣੀਆਂ ਚਾਹੀਦੀਆਂ, ਜਿਵੇਂ ਕਿ ਉਹਨਾਂ ਨੂੰ ਇਹ ਵੀ ਕਹਿ ਕੇ ਬੈਠਣਾ ਚਾਹੀਦਾ ਕਿ ਅਸੀਂ ਬਿਮਾਰ ਹੋ ਗਏ ਹਾਂ, ਸਾਡੇ ਨੂੰ ਸਟੈਂਟ ਪੈ ਗਿਆ, ਅਸੀਂ ਬਿਸਤਰ ਫੜ ਕੇ ਬੈਠ ਜਾਣਾ, ਨਹੀਂ। ਰਾਦਰ ਉਹਨਾਂ ਨੂੰ ਫਿਜ਼ੀਕਲੀ ਜ਼ਿਆਦਾ ਐਕਟਿਵ ਹੋਣ ਦੀ ਜ਼ਰੂਰਤ ਹੈ, ਡੇਲੀ ਐਕਸਰਸਾਈਜ਼ ਕਰਨ ਦੀ ਜ਼ਰੂਰਤ ਹੈ, ਇੱਕ ਨਿਯਮ ਬਣਾਉਣ ਦੀ ਜ਼ਰੂਰਤ ਹੈ, ਆਪਣੇ ਵੇਟ ਨੂੰ ਕੰਟਰੋਲ ਕਰਨ ਦੀ ਜ਼ਰੂਰਤ ਹੈ, ਕੋਈ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ, ਡਾਇਬਟੀਜ਼ ਦੀ ਬਿਮਾਰੀ ਹੈ, ਉਹਦੀ ਪ੍ਰੋਪਰ ਦਵਾਈ ਖਾਣ ਦੀ ਜ਼ਰੂਰਤ ਹੈ, ਅਤੇ ਹੋਰ ਵੀ ਰਿਸਕ ਫੈਕਟਰ ਜਿਹੜੇ ਹਾਰਟ ਦੇ ਹੈ ਜਿੱਦਾਂ ਸਮੋਕਿੰਗ ਨੂੰ ਰੋਕਣਾ ਹੈ, ਬਹੁਤ ਜ਼ਿਆਦਾ ਅਲਕੋਹਲ ਯੂਜ਼ ਨਹੀਂ ਕਰਨੀ ਹੈ, ਅਤੇ ਇਹ ਸਾਰੀਆਂ ਚੀਜ਼ਾਂ ਦੀ ਜੇ ਪਰਹੇਜ਼ ਹੈ ਉਹਨਾਂ ਨੂੰ ਲੈਣਾ ਹੋਰ ਵੀ ਜ਼ਿਆਦਾ ਲੈਣਾ ਚਾਹੀਦਾ ਹੈ। ਪਰ ਖਾਸ ਕਰਕੇ ਜਿਹੜਾ ਤੁਸੀਂ ਐਕਟੀਵਿਟੀ ਬਾਰੇ ਕੁਐਸਚਨ ਪੁੱਛਿਆ, ਉਹਨਾਂ ਨੂੰ ਕਦੀ ਵੀ ਡਿਪਰੈਸ ਹੋ ਕੇ ਇਹ ਨਹੀਂ ਬੈਠਣਾ ਚਾਹੀਦਾ ਕਿ ਮੈਂ ਬਿਮਾਰ ਹੋ ਗਿਆ ਜਾਂ ਮੇਰੇ ਕੋਈ ਸਟਿਗਮਾ ਲੱਗ ਗਿਆ ਹੈ। ਰਾਦਰ ਉਹਨਾਂ ਨੂੰ ਇੱਕ ਮਾਡਲ ਬਣਨਾ ਚਾਹੀਦਾ ਹੈ ਕਿ ਅਸੀਂ ਲੋਕਾਂ ਨੂੰ ਹੋਰਾਂ ਨੂੰ ਵੀ ਦੱਸੀਏ ਕਿ ਕਿਵੇਂ ਐਕਸਰਸਾਈਜ਼ ਕਰਦੇ ਆ ਅਤੇ ਕਿਵੇਂ ਆਪਣੀ ਬਾਡੀ ਨੂੰ, ਸਰੀਰ ਨੂੰ ਐਕਟਿਵ ਰੱਖਿਆ ਜਾ ਸਕਦਾ ਹੈ। ਇਕਰਾਬ ਸਾਹਿਬ, ਵੱਡਾ ਸਵਾਲ ਹੈਗਾ ਕਿ ਅਗਰ ਕੋਈ ਪੇਸ਼ੈਂਟ ਜੋ ਨੋਰਮਲ ਆਦਮੀ ਹੋ, ਕੋਈ ਸਫ਼ਰ ਕਰ ਰਿਹਾ ਜਾਂ ਕਿਤੇ ਵੀ ਹੈ, ਤਾਂ ਅਗਰ ਕੋਈ ਉਹਨੂੰ ਸਮੱਸਿਆ ਆ ਜਾਂਦੀ ਹੈ, ਉਹਨੂੰ ਮਹਿਸੂਸ ਹੋਣ ਲੱਗਦਾ ਹੈ ਕਿ ਮਤਲਬ ਜੋ ਛਾਤੀ ਦਰਦ ਹੋ ਰਿਹਾ, ਪਸੀਨਾ ਆ ਰਿਹਾ, ਅਤੇ ਵੀ ਉਹਨੂੰ ਹਾਰਟ ਅਟੈਕ ਮਹਿਸੂਸ ਹੁੰਦਾ ਹੈ, ਤਾਂ ਉਸ ਵੇਲੇ ਜਿਹੜੀ ਫਸਟ ਏਡ ਹੈ ਸਰ ਉਹ ਕੀ ਹੋਣੀ ਚਾਹੀਦੀ ਹੈ, ਮਤਲਬ ਅਗਰ ਆਪਣੇ ਆਪ ਨੂੰ ਬਚਾਉਣ ਲਈ? ਤਾਂ ਦੇਖੋ, ਜੇ ਤਾਂ ਸਭ ਤੋਂ ਵੱਡਾ ਇੰਪੋਰਟੈਂਟ ਪੁਆਇੰਟ ਇਹਦੇ ਵਿੱਚ ਇਹ ਹੈ ਕਿ ਜੇ ਤੁਹਾਨੂੰ ਸ਼ੱਕ ਪੈਂਦਾ ਕਿ ਹਾਰਟ ਅਟੈਕ ਵਰਗੀ ਕੋਈ ਸਿਮਟਮਸ ਆ ਰਹੇ ਹਨ, ਜਿਵੇਂ ਸਭ ਨੂੰ ਪਤਾ ਹੀ ਅੱਜ ਕੱਲ੍ਹ ਛਾਤੀ ਦਰਦ ਹੋ ਰਿਹਾ ਹੈ, ਜਾਂ ਸਵੈਟਿੰਗ ਹੋ ਰਹੀ ਹੈ, ਜਾਂ ਅੱਖਾਂ 'ਤੇ ਹਨੇਰਾ ਆ ਰਿਹਾ, ਜਾਂ ਦਿਲ ਦੀ ਧੜਕਣ ਬਹੁਤ ਵੱਧ ਰਹੀ ਹੈ, ਜਾਂ ਸਾਹ ਫੁੱਲਣ ਦੀ ਤਕਲੀਫ ਹੈ ਜੀ, ਇਹਨਾਂ ਕੰਡੀਸ਼ਨਸ ਦੇ ਵਿੱਚ ਸਭ ਤੋਂ ਪਹਿਲਾਂ ਡਾਕਟਰੀ ਇਲਾਜ ਜਿੱਥੇ ਵੀ ਤੁਹਾਨੂੰ ਨੇੜੇ ਉਪਲਬਧ ਲੱਗਦਾ ਹੈ, ਸਭ ਤੋਂ ਪਹਿਲਾਂ ਇਮੀਡੀਏਟਲੀ ਉਸ ਹੋਸਪਿਟਲ 'ਚ ਟ੍ਰਾਂਸਫਰ ਹੋਣਾ ਚਾਹੀਦਾ ਹੈ। ਅਤੇ ਇਹਨਾਂ ਮਰੀਜ਼ਾਂ ਦੇ ਵਿੱਚ ਜਿਨ੍ਹਾਂ 'ਚ ਹਾਰਟ ਅਟੈਕ ਨਿਕਲਦਾ ਹੈ, ਅਸੀਂ ਐਂਜੀਓਗ੍ਰਾਫੀ ਕਰਕੇ ਦੇਖਦੇ ਹਾਂ, ਨਾੜੀ ਬਲੋਕ ਹੈ, ਉਹਨੂੰ ਜਿੰਨੀ ਜਲਦੀ ਖੋਲ੍ਹ ਦਿੱਤਾ ਜਾਵੇ, ਟਾਈਮ ਸਭ ਤੋਂ ਇੰਪੋਰਟੈਂਟ ਮੈਟਰ ਇਹਦੇ ਵਿੱਚ ਹੁੰਦਾ ਹੈ, ਜਿੰਨੀ ਜਲਦੀ ਨਾੜੀ ਖੁੱਲ੍ਹ ਜਾਵੇ ਉਨਾ ਨਤੀਜਾ ਬੈਟਰ ਹੁੰਦਾ ਹੈ, ਉੰਨੀ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ, ਉਨੀਆਂ ਜਾਨਾਂ ਅਸੀਂ ਜ਼ਿਆਦਾ ਬਚਾ ਸਕਦੇ ਹਾਂ। ਸਰ ਮੇਰਾ ਲਾਸਟ ਸਵਾਲ ਹੈ, ਕਿਉਂਕਿ ਕਰਫਿਊ ਲੱਗਿਆ ਹੋਇਆ ਹੈਗਾ ਔਰ ਲੋਕ ਆਪੋ ਆਪਣੇ ਘਰਾਂ ਵਿੱਚ ਬੰਦ ਹੈਗੇ ਨੇ, ਤਾਂ ਉਹ ਕਾਫੀ ਡਿਪਰੈਸ ਮਹਿਸੂਸ ਕਰ ਰਹੇ ਨੇ, ਤਾਂ ਇਸ ਲੋਕਾਂ ਨੂੰ ਤੁਸੀਂ ਕੀ ਸੁਜੈਸਟ ਕਰੋਗੇ ਕਿ ਉਹ ਆਪਣੇ ਘਰਾਂ ਦੇ ਵਿੱਚ ਕਿਸ ਤਰ੍ਹਾਂ ਟਾਈਮ ਪਾਸ ਕਰਨਾ, ਕਿਉਂਕਿ ਲੋਕਾਂ ਦਾ ਟਾਈਮ ਪਾਸ ਨਹੀਂ ਹੋ ਰਿਹਾ ਹੈਗਾ, ਲੋਕ ਟੀ ਵੀ ਦੇਖਦੇ ਆ ਤਾਂ ਉਹਦੇ ਵਿੱਚ ਵੀ ਡਰਾਉਣੀਆਂ ਖਬਰਾਂ, ਕਰੋਨਾ ਦੀ ਇੰਨੀ ਡੈਥ ਹੋ ਗਈ, ਇੰਨੇ ਮਰੀਜ਼ ਆ ਗਏ, ਤਾਂ ਇਸ ਤਰ੍ਹਾਂ ਦੀ ਖਬਰਾਂ ਆਉਂਦੀਆਂ, ਤਾਂ ਉਹ ਕਿਸ ਤਰ੍ਹਾਂ ਆਪਣਾ ਟਾਈਮ ਪਾਸ ਕਰਨ ਜਿਹੜਾ ਕੁਆਲਿਟੀ ਟਾਈਮ ਹੋਵੇ ਸਰ? ਤੁਸੀਂ ਬਿਲਕੁਲ ਠੀਕ ਕਿਹਾ, ਇਹ ਸਮਾਂ ਕਾਫੀ ਖਰਾਬ ਹੈ, ਲੇਕਿਨ ਸਾਨੂੰ ਹਰ ਚੀਜ਼ ਦੇ ਵਿੱਚ ਪੋਜ਼ੀਟਿਵ ਦੇਖਣ ਦੀ ਆਦਤ ਬਣਾਉਣੀ ਚਾਹੀਦੀ ਹੈ, ਇਹ ਸਾਡੀ ਸੋਚ ਹੀ ਹੈ ਜਿਹੜੀ ਸਾਨੂੰ
ਕਿਤੇ ਵੀ ਬੈਠੇ ਹੋਏ ਅਸੀਂ ਜੇ ਚੰਗਾ ਸੋਚੀਏ ਚੰਗਾ ਕਰੀਏ ਤਾਂ ਚੰਗੇ ਨਤੀਜੇ ਆਪਣੇ ਆਪ ਫੋਲੋ ਕਰਦੇ ਆ ਜੀ। ਤੇ ਮੈਂ ਸਭ ਨੂੰ ਇਹੀ ਕਹਾਂਗਾ ਕਿ ਆਪਣੇ ਜਿਹੜਾ ਫਰੀ ਵਕਤ ਹੈ ਉਹਨੂੰ ਚੰਗੇ ਚੀਜ਼ਾਂ ਵਾਸਤੇ ਲਾਓ। ਜਿਵੇਂ ਕੋਈ ਤੁਸੀਂ ਦਿਨ ਭਰ ਦੇ ਵਿੱਚ ਕੋਈ ਹੋਬੀ ਬਣਾ ਸਕਦੇ ਹੋ, ਜਿਸ ਕਿਸੇ ਚੀਜ਼ ਦਾ ਵੀ ਤੁਹਾਨੂੰ ਸ਼ੌਕ ਹੈ, ਜੇ ਈਵਨ ਕਾਰਡ ਖੇਲਣ ਦਾ ਸ਼ੌਕ ਹੈ ਜਾਂ ਗਾਰਡਨਿੰਗ ਕਰਨ ਦਾ ਸ਼ੌਕ ਹੈ ਜਾਂ ਤੁਸੀਂ ਕਿਸੇ ਦਾ ਪਿਆਨੋ ਵਜਾਉਣ ਦਾ ਸ਼ੌਕ ਹੈ, ਗਾਣੇ ਗਾਉਣ ਦਾ ਸ਼ੌਕ ਹੈ, ਤਾਂ ਉਹ ਇੱਕ ਹੋਬੀ ਦੀ ਤਰ੍ਹਾਂ ਡਿਵੈਲਪ ਕਰਕੇ ਉਹਦੇ 'ਤੇ ਵਕਤ ਲਾਇਆ ਜਾ ਸਕਦਾ ਹੈ ਜੀ। ਜੇ ਤੁਸੀਂ ਪੜ੍ਹਾਈ ਕਰਨੀ ਕਿਸੇ ਵਕਤ ਕੋਈ ਸਟੂਡੈਂਟ ਹੈ ਜਾਂ ਕੁਛ ਹੈ, ਅੱਜ ਕੱਲ੍ਹ ਔਨਲਾਈਨ ਜਿਹੜੀਆਂ ਹੈਗੀਆਂ ਕਲਾਸਿਸ ਚੱਲਦੀਆਂ ਹਨ, ਔਨਲਾਈਨ ਤਰੀਕੇ ਹਨ ਆਪਣੇ ਆਪ ਨੂੰ ਵਿਅਸਤ ਕਰਨ ਦੇ ਅਸੀਂ ਕਰ ਸਕਦੇ ਹਾਂ। ਇਸੀ ਤਰ੍ਹਾਂ ਚੰਗੀਆਂ ਅਤੇ ਪੋਜ਼ਿਟਿਵ ਥੋਟਸ ਵਾਲੀਆਂ ਚੀਜ਼ਾਂ ਆਪਣੇ ਨਾਲ ਕਰਨੀਆਂ ਚਾਹੀਦੀਆਂ ਹਨ। ਕਈ ਲੋਕਾਂ ਨੂੰ ਖਾਣ ਪੀਣ ਦਾ ਬੜਾ ਸ਼ੌਕ ਹੁੰਦਾ ਹੈ, ਬਾਹਰ ਅੱਜ ਕੱਲ੍ਹ ਖਾਣ ਪੀਣ ਵਾਸਤੇ ਰੈਸਟੋਰੈਂਟਸ ਵਗੈਰਾ ਬੰਦ ਹੈ, ਸਾਨੂੰ ਆਪਣੀ ਕੋਈ ਹੋਬੀ ਡਿਵੈਲਪ ਕਰ ਲੈਣੀ ਚਾਹੀਦੀ ਹੈ ਜਿਹਦੇ ਵਿੱਚ ਅਸੀਂ ਘਰ ਵਿੱਚ ਕੁਛ ਚੰਗਾ ਬਣਾਈਏ, ਚੰਗਾ ਖਾਈਏ, ਆਪਣੇ ਫੈਮਿਲੀ ਦੇ ਵਿੱਚ ਚੰਗਾ ਸ਼ੇਅਰ ਕਰ ਸਕਦੇ ਹਾਂ ਆਪਾਂ। ਉਹਦੇ ਵਿੱਚ ਅਸੀਂ ਖੁਸ਼ੀ ਇੱਕ ਮਹਿਸੂਸ ਕਰ ਸਕਦੇ ਹਾਂ ਕਿ ਚੰਗਾ ਖਾ ਪੀ ਰਹੇ ਹਾਂ, ਚੰਗਾ ਪੜ੍ਹ ਰਹੇ ਹਾਂ, ਚੰਗੀ ਆਪਣੀਆਂ ਪੋਜ਼ਿਟਿਵ ਹੋਬੀਜ਼ ਆਪਾਂ ਡਿਵੈਲਪ ਕਰ ਸਕਦੇ ਹਾਂ, ਕੁਛ ਪੜ੍ਹਾਈ ਕਰ ਸਕਦੇ ਹਾਂ, ਕਿਤਾਬ ਪੜ੍ਹ ਸਕਦੇ ਹਾਂ, ਜੋ ਵੀ ਤੁਹਾਨੂੰ ਚੰਗਾ ਚੰਗਾ ਲੱਗਦਾ ਹੈ ਉਹ ਆਪਣਾ ਸਮਾਂ ਬਤੀਤ ਕਰਨ ਵਾਸਤੇ ਚੰਗੇ ਪਾਸੇ ਲਾਉਣਾ ਚਾਹੀਦਾ। ਇਹ ਨਹੀਂ ਸੋਚਣਾ ਚਾਹੀਦਾ ਕਿ ਅਸੀਂ ਡਿਪਰੈਸ ਹੋ ਗਏ ਹਾਂ, ਸਾਡੇ ਮਤਲਬ ਅਸੀਂ ਬਿਲਕੁਲ ਬੋਰ ਹੋ ਰਹੇ ਹਾਂ, ਇਸ ਤਰ੍ਹਾਂ ਦੀ ਬੋਰੀਅਤ ਦੀ ਕੋਈ ਚੀਜ਼ ਨਹੀਂ ਹੁੰਦੀ। ਹੁਣ ਪਿਛਲੀ ਵਾਰ ਜਦੋਂ ਇੱਕ ਜਿਹੜੇ ਫਸਟ ਵੇਵ ਆਈ ਸੀ ਜੀ, ਈਵਨ ਡਾਕਟਰਸ ਨੂੰ ਵੀ ਲੋਕਡਾਊਨ ਕਰਤਾ ਸੀ ਸਾਨੂੰ, ਅਸੀਂ ਕਾਫੀ ਵਿਹਲੇ ਜਿਹੇ ਹੋ ਗਏ ਸੀ ਉਸ ਸਮੇਂ, ਮਤਲਬ ਕੁਛ ਕੰਮ ਕਰਨ ਨੂੰ ਨਹੀਂ ਸੀ, ਪੇਸ਼ੈਂਟਸ ਵੀ ਨਹੀਂ ਦੇਖ ਰਹੇ, ਕੁਛ ਸਮੇਂ ਲਈ ਬੰਦ ਕੀਤੇ ਸੀ ਜੀ। ਉਸ ਸਮੇਂ ਨੂੰ ਅਸੀਂ ਚੰਗੀ ਤਰ੍ਹਾਂ ਯੂਟੀਲਾਈਜ਼ ਕੀਤਾ, ਅਸੀਂ ਨਵੀਆਂ ਹੋਬੀਜ਼ ਬਣਾਈਆਂ ਜਿਵੇਂ ਯੋਗਾ ਦੀ ਆਪਾਂ ਕਲਾਸ ਲਗਾਈ, ਈਵਨ ਮੈਂ ਕੋਸ਼ਿਸ਼ ਕੀਤੀ ਟੀ ਵੀ ਤੋਂ ਡਾਂਸ ਪ੍ਰੋਗਰਾਮ ਆਉਂਦੇ ਆ ਉਹਦੇ 'ਚ ਡਾਂਸ ਕਰਨ ਦੇ ਵਿੱਚ ਆਪਣਾ ਆਪੇ ਐਕਟੀਵੇਟ ਹੋ ਕੇ ਡਾਂਸ ਵਿੱਚ ਆਪਣਾ ਦਿਲ ਲਗਾਇਆ। ਫਿਰ ਮੈਂ ਆਪਣੀ ਅਕੈਡੈਮਿਕ ਤੌਰ 'ਤੇ ਘੱਟੋ ਘੱਟ ਮੇਰਾ ਇੱਕ ਸਾਲ ਦੇ ਵਿੱਚ ਹੁਣ ਮੈਂ 20 ਪੇਪਰ ਰਿਸਰਚ ਪੇਪਰਸ ਜਿਹੜੇ ਘਰ ਬੈਠ ਕੇ ਲਿਖੇ ਆ, ਅਤੇ ਉਹਨਾਂ ਵਿੱਚੋਂ 15-16 ਜਿਹੜੇ ਆ ਪਬਲਿਸ਼ ਵੀ ਹੋ ਗਏ ਆ ਉਹਦੇ ਵਿੱਚ। ਅਤੇ ਇਸ ਤਰ੍ਹਾਂ ਜਿਹੜਾ ਆਪਣਾ ਬੁਰਾ ਸਮਾਂ ਹੈ ਉਹਨੂੰ ਤੁਸੀਂ ਜੇ ਚੰਗੀ ਤਰ੍ਹਾਂ ਸੋਚੋਗੇ, ਚੰਗੀ ਤਰ੍ਹਾਂ ਯੂਟੀਲਾਈਜ਼ ਕਰ ਸਕਦੇ ਹੋ, ਤਾਂ ਉਹਨੂੰ ਉਹ ਬੁਰਾ ਸਮਾਂ ਤੁਹਾਡੇ ਲਈ ਅਲਟੀਮੇਟਲੀ ਚੰਗਾ ਚੰਗਾ ਨਜ਼ਰ ਆਉਂਦਾ ਹੈ ਜੇ ਤੁਸੀਂ ਉਹਨੂੰ ਪੋਜ਼ੀਟਿਵਲੀ ਬਤੀਤ ਕਰੋ ਜੀ। ਡਾਕਟਰ ਸਾਹਿਬ ਤੁਸੀਂ ਬੜੀਆਂ ਕੀਮਤੀ ਗੱਲਾਂ ਜਿਹੜੀਆਂ ਹੈਗੀਆਂ ਤੁਸੀਂ ਸ਼ੇਅਰ ਕੀਤੀਆਂ ਹੈਗੀਆਂ, ਆਪਣੇ ਪ੍ਰੋਫੈਸ਼ਨਲ ਜਿਹੜੇ ਤਜਰਬੇ ਹੈਗੇ ਨੇ ਉਹ ਸਾਂਝੇ ਕੀਤੇ ਨੇ ਦੈਨਿਕ ਜਾਗਰਣ ਦੇ ਪਾਠਕਾਂ ਦੇ ਨਾਲ, ਔਰ ਉਮੀਦ ਕਰਦਾ ਕਿ ਇਹ ਜੋ ਟਿਪਸ ਹੈਗੇ ਨੇ ਖਾਸ ਕਰ ਖਾਣ ਪੀਣ ਦੇ ਜੋ ਹੈਗੇ ਡਾਕਟਰ ਸਾਹਿਬ ਨੇ ਦੱਸਿਆ, ਔਰ ਕਰੋਨਾ ਦੇ ਸਮੇਂ ਦੌਰਾਨ ਜੋ ਲੱਗੇ ਕਰਫਿਊ ਦੇ ਵਿੱਚ ਲੋਕ ਘਰਾਂ ਵਿੱਚ ਬੈਠੇ ਨੇ, ਕਿਵੇਂ ਉਹਨਾਂ ਨੇ ਟਾਈਮ ਪਾਸ ਕਰਨਾ ਹੈ, ਬਹੁਤ ਕੀਮਤੀ ਸੁਝਾਅ ਤੁਸੀਂ ਦਿੱਤੇ ਤੁਸੀਂ ਦੈਨਿਕ ਜਾਗਰਣ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਥੈਂਕ ਯੂ ਦੋਸਤੋ। ਇਹ ਸੀਗੇ ਡਾਕਟਰ ਰੋਹਿਤ ਮੋਦੀ, ਮੈਕਸ ਹੋਸਪਿਟਲ ਬਠਿੰਡਾ ਦੇ ਵਿੱਚ DM ਕਾਰਡੀਓਲੋਜੀ ਨੇ ਔਰ ਕਾਰਡੀਓਲੋਜੀ ਡਿਪਾਰਟਮੈਂਟ ਦੇ ਡਾਇਰੈਕਟਰ ਨੇ, ਔਰ ਇਹਨਾਂ ਨੇ ਬੜੇ ਕੀਮਤੀ ਸੁਝਾਅ ਤੁਹਾਨੂੰ ਦਿੱਤੇ ਨੇ। ਉਮੀਦ ਕਰਦਾ ਇਹ ਤੁਹਾਡੀ ਜ਼ਿੰਦਗੀ ਨੂੰ ਬੈਟਰ ਬਣਾਉਣ ਦੇ ਵਿੱਚ